ਸਤਿ ਸ੍ਰੀ ਅਕਾਲ ਤੁਸੀਂ ਵੇਖ ਰਹੇ ਹੋ ਜੀ ਪੰਜਾਬ ਹਰਿਆਣਾ ਹਿਮਾਚਲ ਮੈਂ ਹਾਂ ਤੁਹਾਡੇ ਨਾਲ ਸ਼ਰਬਤ ਚੌਧਰੀ ਤੇ 5 ਵਜੇ ਪੰਜਾਬ ਲੈ ਕੇ ਅਸੀਂ ਹਾਜ਼ਰ ਹਾਂ ਤੇ ਮੈਂ ਹਾਂ ਸਵਾਤੀ ਸ਼ਰਮਾ ਜੀ ਤੇ ਖਬਰਾਂ ਦੀ ਹੁਣ ਸ਼ੁਰੂਆਤ ਕਰਦੇ ਹਾਂ 5 ਵਜੇ ਪੰਜਾਬ ਵਿੱਚ ਸਭ ਤੋਂ ਪਹਿਲਾਂ ਕਿਸਾਨਾਂ ਨਾਲ ਜੁੜੀ ਗੱਲ ਸਰਕਾਰ ਨਾਲ ਜੁੜੀ ਹਲਚਲ ਪੰਜਾਬ ਦੇ ਕਿਸਾਨਾਂ ਵੱਲੋਂ ਫਸਲੀ ਕਰਜ਼ ਸੰਬੰਧੀ ਜਾਂਚ ਦੇ ਹੁਕਮ ਦਿੱਤੇ ਗਏ ਨੇ ਸੀਐਮ ਕੈਪਟਨ ਅਮਰਿੰਦਰ ਸਿੰਘ ਨੇ ਖਜ਼ਾਨਾ ਮੰਤਰੀ ਨੂੰ ਇਸ ਬਾਰੇ ਵਿੱਚ ਜਿਹੜਾ ਹੈ जांच संबंधी चिट्ठी भी लिखी है ते बैंकां वालों लोन दिते जाण दे नियमां दी उलंघना करन दे इल्जाम लगे ने ते इल्जामां दे मुताबक एक एकड़ जमीन ते लई 5 तों 7 लाख दा कर्ज दिता गया। पंजाब सरकार वालों जारी अंकड़ियां मुताबक सूबा सरकार ने किसानां तों 42,000 करोड़ की फसल खरीदी सी जबकि बैंकां वालों 59,620 करोड़ का लोन किसानों नूं फसल की बिजाई लई दिता गया सी। सरकार मुताबक सरकार वालों खरीदी गई फसल ते बैंकों वालों दिते गए लोन विच 17,620 करोड़ का वखरेवा नज़र आ रहा है। ਉਤੇ ਪੰਜਾਬ ਸਰਕਾਰ ਨੇ ਇਸੇ ਦੀ ਜਾਂਚ ਦੇ ਲਈ ਕੇਂਦਰੀ ਖਜ਼ਾਨਾ ਮੰਤਰੀ ਨੂੰ ਜਾਂਚ ਕਰਵਾਉਣ ਲਈ ਲਿਖਿਆ ਹੈ। ਇਸ ਬਾਰੇ ਹੋਰ ਤਾਜ਼ਾ ਜਾਣਕਾਰੀ ਲੈਣ ਲਈ ਗੱਲ ਕਰਦੇ ਹਾਂ ਜ਼ੀ ਮੀਡੀਆ ਪੱਤਰਕਾਰ ਪੁਨੀਤ ਪਰਿੰਜਾ ਨਾਲ। ਕਿਸਾਨਾਂ ਦੇ ਫਸਲੀ ਕਰਜ਼ਿਆਂ ਬਾਰੇ ਇਹ ਲੈਟਰ ਲਿਖਿਆ ਗਿਆ ਹੈ ਤੇ ਇਸ ਵਿੱਚ ਜਿਹੜਾ ਡਿਫਰੈਂਸ ਹੈ ਦੋਨਾਂ ਅਮਾਊਂਟ 'ਤੇ ਜਿਹੜੀਆਂ ਫਸਲਾਂ ਖਰੀਦੀਆਂ ਗਈਆਂ ਤੇ ਜਿੰਨਾ ਕਰਜ਼ਾ ਦਿੱਤਾ ਗਿਆ ਉਸ ਨੂੰ ਲੈ ਕੇ ਸਵਾਲ ਚੁੱਕੇ ਗਏ ਨੇ ਤੇ ਕੈਪਟਨ ਅਮਰਿੰਦਰ ਸਿੰਘ ਨੇ ਇਹ ਲੈਟਰ ਲਿਖਿਆ ਹੈ ਕੇਂਦਰੀ ਮੰਤਰੀ ਅਰੁਣ ਜੇਟਲੀ ਨੂੰ। ਇੱਕ ਏਕੜ ਜ਼ਮੀਨ ਤੇ 5 ਤੋਂ 7 ਲੱਖ ਦਾ ਕਰਜ਼ਾ ਦਿੱਤਾ ਗਿਆ। ਕੈਪਟਨ ਅਮਰਿੰਦਰ ਸਿੰਘ ਨੇ ਫਸਲਾਂ ਦੇ ਲਈ ਲੋਨ ਦੇ ਜਾਂਚ ਦੇ ਹੁਕਮ ਦਿੱਤੇ ਨੇ ਤੇ ਲੈਟਰ ਲਿਖਿਆ ਹੈ ਕੇਂਦਰੀ ਮੰਤਰੀ ਅਰੁਣ ਜੇਟਲੀ ਨੂੰ।